ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ ਕਿਸਾਨ ਵੀਰਾਂ ਦਾ ਸਵਾਗਤ ਹੈ। ਤੇ ਅੱਜ ਅਸੀਂ ਲੈ ਕੇ ਆਏ ਜੀ 7 ਫੁੱਟਾ ਰੂਟਾਵੀਟਰ ਵਿਕਾਊ ਹੈ। 2015 ਮਾਡਲ ਹੈ। ਰੇਟ ਮੰਗੇ 63,000 ਏਰੀਆ ਸਰਹੰਦ। 7 ਫੁੱਟਾ ਰੂਟਾਵੀਟਰ ਵਿਕਾਊ ਹੈ। 2015 ਮਾਡਲ ਹੈ। ਰੇਟ ਮੰਗੇ 63,000 ਏਰੀਆ ਸਰਹੰਦ। 98,552 25,557 98,552 25,557। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਰੂਟਾਵੀਟਰ ਖਰੀਦ ਸਕਦੇ ਹੋ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਇਹਨਾਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ। ਜਿਹੜੇ ਨਵੇਂ ਉਹ ਸਬਸਕ੍ਰਾਈਬ ਬਟਨ ਦੱਬ ਕੇ ਸਾਈਡ ਤੇ ਘੰਟੀ ਦਾ ਬਟਨ ਆ ਉਸ ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ। ਤੇ ਇੱਕ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਐਡਾ ਭੇਜਿਆ ਕਰੋ ਜੀ, ਤਾਂ ਕਿ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਸੰਦ ਅਤੇ ਪਸ਼ੂ ਵੇਚ ਤੇ ਖਰੀਦ ਸਕੋ। ਅੱਗੇ ਗੱਲ ਕਰਦੇ ਜੀ, ਟਰਾਲੀ ਵਿਕਾਊ ਹੈ। ਸਾਈਜ਼ ਹੈ 10x6 ਦੀ, ਜਗਰਾਉਂ ਦੀ ਬਣੀ ਹੈ। MRF ਦੇ ਟਾਇਰ ਹੈ। ਏਰੀਆ ਦਵਾਨੀ ਬਰਨਾਲਾ। ਰੇਟ ਮੰਗੇ ਜੀ 60,000। 98,142 62,105। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp ਨੰਬਰ ਹੈ ਜੀ 9877 988446। ਵੀਡੀਓ ਦੀ ਜਮਾ ਥੱਲੇ ਚਿੱਟੇ ਅਕਸ਼ਰਾਂ ਸ਼ੋ ਹੋ ਰਿਹਾ, ਉਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ ਅਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ, ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਲਗਵਾ ਸਕਦੇ ਹੋ। ਮੋਟਰ ਕਨੈਕਸ਼ਨ, ਪਲਾਟ, ਜ਼ਮੀਨ, ਘਰ, ਸੰਦ ਅਤੇ ਪਸ਼ੂ ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਅਤੇ ਪਸ਼ੂ ਖਰੀਦ ਸਕਣ। ਅੱਗੇ ਗੱਲ ਕਰਦੇ ਹਾਂ ਜੀ, ਇਸ ਵੀਰ ਦੇ 3 ਸੰਦ ਵਿਕਾਊ ਹੈ। ਪਹਿਲਾ ਕੰਪਿਊਟਰ ਕਰਾਹਾ, ਦੂਜਾ ਜੌਂਡੀਅਰ, ਤੀਜਾ ਟਰੈਕਟਰ ਵਾਲੀ ਕੰਪੈਨ। ਇਹਨਾਂ ਚੀਜ਼ਾਂ ਦਾ ਸੌਦਾ ਕਰਾਉਣ ਵਾਲੇ ਨੂੰ ਇਨਾਮ ਦਿੱਤਾ ਜਾਊਗਾ। ਪਹਿਲਾਂ ਗੱਲ ਕਰਦੇ ਜੀ ਆਪਾਂ ਗਹੀਰ ਕੰਪਨੀ ਦਾ ਕੰਪਿਊਟਰ ਕਰਾਹਾ ਵਿਕਾਊ ਹੈ ਜੀ। ਮਾਡਲ 2018। ਰੇਟ ਮੰਗੇ 1,80,000। ਗਹੀਰ ਕੰਪਨੀ ਦਾ ਕੰਪਿਊਟਰ ਕਰਾਹਾ ਵਿਕਾਊ ਹੈ ਜੀ। ਮਾਡਲ 2018। ਰੇਟ ਮੰਗੇ 1,80,000। ਇੱਕ ਇਹਨਾਂ ਦਾ ਟਰੈਕਟਰ ਵੀ ਵਿਕਾਊ ਹੈ ਜੀ। ਟਰੈਕਟਰ ਵਿਕਾਊ ਹੈ ਜੀ ਜੌਂਡੀਅਰ 5050। ਮਾਡਲ 15/12/2014 ਨੂੰ ਆਇਆ। ਕਾਪੀ 2015 ਦੀ ਬਣੀ ਹੋਈ ਹੈ। ਰੇਟ ਮੰਗੇ 4,50,000 ਡਿਮਾਂਡ ਹੈ। ਜੌਂਡੀਅਰ 5050 ਟਰੈਟ ਵਿਕਾਊ ਹੈ ਜੀ। ਮਾਡਲ 15/12/2014 14 ਨੂੰ ਆਇਆ ਹੈ। ਕਾਪੀ 2015 ਦੀ ਬਣੀ ਹੋਈ ਹੈ। ਰੇਟ ਮੰਗੇ 4,50,000 ਡਿਮਾਂਡ ਹੈ ਜੀ। ਇੱਕ ਇਹਨਾਂ ਦੇ ਟਰੈਕਟਰ ਵਾਲੀ ਕੰਪੈਨ ਵੀ ਵਿਕਾਊ ਹੈ। ਟਰੈਕਟਰ ਵਾਲੀ ਕੰਪੈਨ ਵਿਕਾਊ ਜੀ ਸਟੈਂਡਰਡ S390 ਵਿਕਾਊ ਹੈ। ਮਾਡਲ 2009। ਰੇਟ ਮੰਗੇ 1,85,000। ਫੁੱਲ ਰਿਪੇਅਰ ਹੋਈ ਹੈ। ਏਰੀਆ ਪਟਿਆਲਾ। ਟਾਇਰ 40 ਪੈਸੇ ਪਏ ਹੈ। 98,764 27,214। 98,764 27,214। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਤਿੰਨੇ ਚੀਜ਼ਾਂ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਸਾਡੇ ਕੋਲੇ ਮੋਹਰਾ ਨਸਲ ਦੀ ਤੀਜੇ ਸੂਏ ਸੂਈ ਮੱਝ ਆ, ਇਹ ਅਸੀਂ ਐਡ ਕਰਾਉਣੀ ਚਾਹੁੰਦੇ ਹਾਂ। 5 ਦਿਨ ਦੀ ਸੂਈ ਹੋਈ ਆ। 10-11 ਕਿਲੋ ਦੁੱਧ ਆ। ਉਮੀਦ ਆ 13-14 ਕਿਲੋ ਦੁੱਧ ਦੇ ਦੂਗੀ। ਦੇਖੋ ਥਣ ਕੱਲਾ ਕੱਲਾ ਬਿਲਕੁਲ ਗੋਲ ਸਿੰਘ, ਛੋਟੇ ਸਿੰਘ ਬਿਲकुल बहुत अच्छे एडर दी की। और मगर भी कट्टी है जी, मैं थोड़ा कट्टी भी कवर करके दिखाऊंगा। प्योर जेड ब्लैक कट्टी है जी। मगर एरिया मेरा लुधियाना जी, लुधियाने के नाल बिल्कुल धांदरा पिंड। कीमत 85,000 रुपया कर दे जी ऐड। धन्यवाद जी। ਅੱਗੇ ਗੱਲ ਕਰਦੇ ਹਾਂ ਜੀ, ਬਲੈਰੋ ਗੱਡੀ ਵਿਕਾਊ ਹੈ। 2008 ਮਾਡਲ ਹੈ।
SLX PV ਨੰਬਰ ਏਰੀਆ ਤਰਨਤਾਰਨ ਨੌਸ਼ਹਿਰਾ ਇੰਜਨ ਗੇਅਰ ਓਕੇ ਰੇਟ ਮੰਗੇ 2,80,000 84,274 17,747 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ। ਹੁਣ ਦਿਓ ਇਜਾਜ਼ਤ, ਬਣਿਓ ਤੁਸੀਂ ਸਾਡੇ ਚੈਨਲ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।